ਸਬਸਕ੍ਰਾਈਬ ਕਰੋ ਲਿਵਿੰਗ ਪੰਜਾਬ ਨਿਊਜ਼ ਚੈਨਲ ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ। ਬੈਂਕ ਗ੍ਰਾਹਕਾਂ ਦੇ ਜਾਲੀ ਹਸਤਾਖਰ ਕਰਕੇ ਸਹਿਕਾਰੀ ਸਭਾ ਦਾ ਸੈਕਟਰੀ ਬੈਂਕ ਚ ਕਢਵਾਉਂਦਾ ਰਿਹਾ ਲੱਖਾਂ ਰੁਪਏ। ਦੀਨਾਨਗਰ ਦੀ ਦੋਦਮਾ ਸਹਿਕਾਰੀ ਕੋਆਪਰੇਟਿਵ ਸੁਸਾਇਟੀ ਦੇ ਸੈਕਟਰੀ ਵੱਲੋਂ ਕੋਆਪਰੇਟਿਵ ਬੈਂਕ ਦੇ ਖਾਤਾ ਧਾਰਕ ਛੋਟੇ ਕਿਸਾਨਾਂ ਦੇ ਜਾਲੀ ਹਸਤਾਖਰ ਕਰਕੇ ਉਹਨਾਂ ਦੇ ਨਾਲ ਲੱਖਾਂ ਰੁਪਏ ਦਾ ਘਪਲਾ ਕਰਨ ਦਾ ਮਾਮਲਾ ਪ੍ਰਕਾਸ਼ ਵਿੱਚ ਆਇਆ ਹੈ। ਇਸ ਘਪਲੇਬਾਜ਼ੀ ਦਾ ਉਸ ਵੇਲੇ ਪਤਾ ਚੱਲਿਆ ਜਦੋਂ ਪੰਜਾਬ ਸਰਕਾਰ ਵੱਲੋਂ ਛੋਟੇ ਕਿਸਾਨਾਂ ਦੇ 2 ਲੱਖ ਰੁਪਏ ਤੱਕ ਦੇ ਕਰਜ਼ ਮਾਫੀ ਦੀ ਲਿਸਟ ਬੈਂਕ ਵੱਲੋਂ ਜਾਰੀ ਕੀਤੀ ਗਈ। ਪੀੜਤ ਕਿਸਾਨਾਂ ਨੇ ਦੱਸਿਆ ਕਿ ਬੈਂਕ ਦੇ ਸੈਕਟਰੀ ਨੇ ਬੈਂਕ ਖਾਤਾ ਧਾਰਕ ਕਿਸਾਨਾਂ ਦੀ ਪਾਸਬੁੱਕ ਅਤੇ ਕਈਆਂ ਦੀ ਚੈੱਕ ਬੁੱਕ ਵੀ ਆਪਣੇ ਕੋਲ ਰੱਖੀ ਹੋਈ ਸੀ ਅਤੇ ਖੁਦ ਹੀ ਬੈਂਕ ਵਿੱਚ ਲੈਣ ਦੇਣ ਕਰਦਾ ਸੀ ਅਤੇ ਹੁਣ ਜਦੋਂ ਪੰਜਾਬ ਸਰਕਾਰ ਵੱਲੋਂ ਛੋਟੇ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਗਿਆ ਤਾਂ ਬੈਂਕ ਵੱਲੋਂ ਉਹਨਾਂ ਨੂੰ ਪਤਾ ਚੱਲਿਆ ਤਾਂ ਉਹ ਹੱਕੇ ਬੱਕੇ ਰਹਿ ਗਏ ਕਿ ਕਈ ਕਿਸਾਨਾਂ ਨੇ ਕਰਜ਼ਾ ਨਾ ਲੈਣ ਤੇ ਵੀ ਉਹਨਾਂ ਵੱਲ ਵੱਡੀ ਵੱਡੀ ਰਕਮ ਬਕਾਇਆ ਹੈ, ਜਦਕਿ ਕਈ ਕਿਸਾਨਾਂ ਦੇ ਉਹ ਖੁਦ ਹੀ ਖਾਤਿਆਂ ਵਿੱਚ ਲੈਣ ਦੇਣ ਕਰਦਾ ਸੀ ਜਿਸ ਦੀ ਕਿਸਾਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ। ਕਿਸਾਨਾਂ ਨੇ ਬੈਂਕ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਬੈਂਕ ਵਿੱਚ ਲੈਣ ਦੇਣ ਹੋਣ ਦੇ ਆਰੋਪ ਲਗਾਏ ਹਨ। ਕਿਸਾਨਾਂ ਨੇ ਦੱਸਿਆ ਕਿ ਉਹਨਾਂ 1996 ਵਿੱਚ ਕੋਆਪਰੇਟਿਵ ਬੈਂਕ ਵਿੱਚ ਆਪਣਾ ਖਾਤਾ ਨਹੀਂ ਲਗਾ ਦਿੱਤਾ ਸੀ ਅਤੇ ਉਸ ਦੇ ਬਾਅਦ ਉਸੇ ਬੈਂਕ ਵਿੱਚ ਕਦੇ ਲੈਣ ਦੇਣ ਨਹੀਂ ਕੀਤਾ ਗਿਆ, ਮਗਰ ਹੁਣ ਬੈਂਕ ਆ ਕੇ ਪਤਾ ਚੱਲਿਆ ਕਿ ਉਸ ਦੇ ਖਾਤੇ ਵਿੱਚ ਹਰ ਸਾਲ ਪੈਸਿਆਂ ਦਾ ਲੈਣ ਦੇਣ ਹੁੰਦਾ ਰਿਹਾ ਹੈ ਅਤੇ ਇਸ ਵੇਲੇ ਉਸ ਬੈਂਕ ਵੱਲੋਂ 2,08,000 ਰੁਪਏ ਬਕਾਇਆ ਰੱਖਿਆ ਹੋਇਆ ਹੈ। ਸਾਡਾ ਚੁੰਨੀਲਾਲ ਪਿੰਡ ਰਾਏਪੁਰ, ਮੈਂ 1996 ਦੇ ਬਾਅਦ ਮਤਲਬ ਸੁਸਾਇਟੀ ਨਾਲ ਕੋਈ ਲੈਣ ਦੇਣ ਨਹੀਂ ਕੀਤਾ, ਪਰ ਜਿਹੜੇ ਕਰਜ਼ੇ ਮਾਫ ਹੋਏ ਨਾ ਤਾਂ ਉਸ ਵੇਲੇ ਮੈਨੂੰ ਪਤਾ ਲੱਗਾ ਉਹ ਮੇਰੇ ਨਾਲ 2,08,000 ਰੁਪਇਆ ਮਤਲਬ ਲੋਨ ਬੈਂਕ ਵਿੱਚ ਚੱਲ ਰਿਹਾ, ਜਦਕਿ ਮੈਂ 1996 ਦੇ ਬਾਅਦ ਕੋਈ ਲੈਣ ਦੇਣ ਨਹੀਂ ਕੀਤਾ। ਮੈਂ ਆਪਣੇ ਬੈਂਕ ਮੈਨੇਜਰ ਸਾਹਿਬ ਨੂੰ ਮਿਲਿਆ ਆ ਕੇ, ਉਹਨਾਂ ਮੈਨੂੰ ਕਿਹਾ ਵੀ ਤੁਹਾਡਾ 10 ਤੋਂ ਲੈ ਕੇ 18 ਦੇ ਵਿੱਚ ਇਹ ਲੈਣ ਦੇਣ ਹਰ ਸਾਲ ਹੋ ਰਿਹਾ, ਔਰ ਜਿੱਦਣ ਮੈਂ ਆਇਆ ਉਸ ਦਿਨ ਵੀ ਪੈਸੇ ਕਿਸੇ ਨੇ ਮੇਰੇ ਆਉਣ ਤੋਂ ਪਹਿਲੇ ਕਢਾ ਲਏ। ਇਹ ਸਭ ਇਹ ਮੇਰੀ ਤਿਲਕ ਸੈਕਟਰੀ ਪਿੰਡ ਸੰਮੂ ਚੱਕ ਦਾ, ਇਹ ਸਭ ਉਹਦੇ ਨਾਲ ਤੇ ਬੈਂਕ ਦੀ ਯਾਨੀ ਕਿ ਮਿਲੀ ਜੁਲੀ ਨਾਲ ਸਭ ਕੁਛ ਹੋਇਆ। ਪੈਸੇ ਉਹਨੇ ਕਿਲਾਏ, ਮੈਂ 1 ਪੈਸਾ ਨਹੀਂ ਕਿਲਾਇਆ। ਕਿੰਨੇ ਫਿਰ ਕਿਲਾਏ? ਭੁਪਿੰਦਰ ਸਿੰਘ, ਮੈਂ ਭਰਥਕਾ ਜੀ ਚੱਕ ਦਾ ਰਹਿਣ ਵਾਲਾ ਜੀ। ਕੀ ਗੱਲਬਾਤ ਹੋਈ? ਗੱਲਬਾਤ ਇਹ ਹੋਈ ਜੀ, ਸਾਡੀ ਲਿਮਿਟ ਸੀ ਇੱਥੇ ਚੱਲਦੀ ਪਈ ਅਤੇ ਜਨਾਬ ਸਾਨੂੰ ਕੋਈ ਪਤਾ ਨਹੀਂ, ਜਦੋਂ ਮਾਫੀ ਮੂਫੀ ਆਈ ਆ ਉਦੋਂ ਇਹਨਾਂ ਨੇ ਅਮਾਊਂਟ ਕਢਾ ਲਈ ਆ, ਉਸ ਤੋਂ ਪਹਿਲਾਂ ਵੀ ਕਢਾਈ ਦੀ ਸਾਨੂੰ ਕੋਈ ਪਤਾ ਨਹੀਂ, ਇਹਦੇ ਵਿੱਚ ਲੈਣ ਦੇਣ ਆਪੇ ਕਰਦੇ ਰਹੇ ਆ ਅਤੇ ਅਸੀਂ ਸਿਰਫ 8,000 ਰੁਪਇਆ ਲੈ ਦਿੱਤਾ, ਬਾਕੀ ਕੋਈ 87,000 ਦੇ ਕੁਛ ਹੈਗੇ ਆ ਉਹ ਉੱਥੋਂ ਮਹਿਕਮੇ 'ਚ ਮਾਫ ਹੋ ਗਿਆ, ਪਰ ਬਾਕੀ ਉਹ ਬਸ ਇਹੋ ਹੀ ਆ ਨਾ ਦਿਨ ਕਰਾ ਸਕਦੇ। ਕੀ ਲੱਗਦਾ ਤੁਹਾਨੂੰ ਕਿਹਦੀ ਇੱਥੇ ਹੈਗੀ ਆ? ਇਹ ਤਾਂ ਜਨਾਬ ਇਹ ਸਾਰਿਆਂ ਦੀ ਅਤੇ ਬੈਂਕ ਦੇ ਵਿੱਚ ਲਾਪਰਵਾਹੀ ਦੇ ਨਾਲ ਹੀ ਪੈਸਾ ਨਿਕਲਦਾ, ਇੱਦਾਂ ਤਾਂ ਨਿਕਲਦਾ ਨਹੀਂ। ਅਤੇ ਬਾਕੀ ਸਾਡੇ ਡੈਡੀ ਦੀ ਡੈਥ ਹੋਏ ਨੂੰ 5 ਸਾਲ ਹੋ ਗਏ ਨੇ, ਉਹਨਾਂ ਦਾ ਲੈਣ ਦੇਣ ਅੱਜ ਵੀ ਚੱਲਣ ਰਿਹਾ ਜੀ, ਅਤੇ ਉਹ ਕਿੱਦਾਂ ਅਤੇ ਕਿੱਥੋਂ ਹੋਇਆ ਇਹ ਸਾਰਿਆਂ ਦੀ ਮਿਲੀ ਭੁਗਤੀ ਹੈ ਤਾਂ ਹੀ। ਕਿਹਦੀ ਕਿਹਦੀ ਮਿਲੀ ਭੁਗਤ ਲੱਗਣ? ਜਨਾਬ ਇੱਕ ਤਾਂ ਸੈਕਟਰੀ ਸਾਹਿਬ ਵੀ ਅਸੀਂ ਜਾਣਦੇ ਹਾਂ ਅਤੇ ਇੱਕ ਫਿਰ ਮੈਨੇਜਰ ਸਾਹਿਬ ਵੀ ਹੋ ਸਕਦੀ ਹੈ ਨਾਲ, ਜਿਹੜਾ ਉਸ ਟਾਈਮ ਦੇ ਸੰਦੀਪ ਕੁਮਾਰ ਡੈਡੀ ਦੇ ਪੈਸੇ ਮਤਲਬ ਇਹਨਾਂ ਨੇ ਕਢਾਏ ਸੀ 2,39,000 ਰੁਪਇਆ, ਮਤਲਬ ਇਹਨਾਂ ਨੇ ਬੈਂਕ 'ਚ ਜਦੋਂ ਸਾਡੇ ਉਹ ਪਿੰਡ ਆਏ ਭੱਤਾ 'ਚ ਅਤੇ ਸਾਨੂੰ ਪਤਾ ਲੱਗਾ ਸੀ ਵੀ ਇੰਨੇ ਪੈਸੇ ਹੈਗੇ ਆ ਅਤੇ ਇਹ ਕਿਹੜੇ ਹਿਸਾਬ ਨਾਲ ਮਤਲਬ ਕਢਾ ਕੇ ਲੈ ਗਏ ਪੈਸੇ? ਇਹਦਾ ਮੈਨੇਜਰ ਦੀ ਰਲੀ ਭਗਤ ਹੋਈ ਸੀ ਵਿੱਚ, ਇੱਦਾਂ ਕੋਈ 500 ਰੁਪਈਏ ਜਾਂ 1,000 ਰੁਪਈਆ ਕਢਾ ਕੇ ਲਿਆਏ ਅਤੇ ਲੋਕ ਕਹਿੰਦੇ ਵੀ ਮੈਨੇਜਰ ਸਾਹਿਬ ਪਾਸ ਕਰੇਗਾ ਅਤੇ ਮਤਲਬ ਪੈਸੇ ਦੇਣੇ, ਅਤੇ ਇੱਦਾਂ ਇਹਨਾਂ ਨੇ ਕਿਹੜੇ ਹਿਸਾਬ ਨਾਲ ਸੈਕਟਰੀ ਨੂੰ ਪੈਸੇ ਦੇ ਦਿੱਤੇ ਕਢਾ ਕੇ ਅਤੇ ਇਹਦਾ ਮਤਲਬ ਕੋਈ ਹੱਲ ਕੀਤਾ ਜਾਏ? ਕੀ ਹੋਇਆ ਤੁਹਾਡਾ, ਕਿੰਨੇ ਪੈਸੇ ਤੁਹਾਡੇ ਕਢਾਏ? 2,39,000 ਰੁਪਈਆ ਲੈ ਕੇ ਕਢਾ ਕੇ ਲੈ ਲਿਆ। ਅਸੀਂ ਕੋਈ ਪੈਸਾ ਨਹੀਂ ਲੈਦਾ, ਕੌਣ ਲੈ ਗਿਆ? ਤਿਲਕ ਰਾਜ, ਤਿਲਕ ਸੈਕਟਰੀ।
ਕਿੰਨੇ ਚਿਰ ਤੋਂ ਕੰਮ ਚੱਲ ਰਿਹਾ? ਇਹ ਸਾਨੂੰ ਜੀ ਪਤਾ ਲੱਗਾ ਵੀ 2012 ਦੇ ਆਖਰੇ ਕਢਾਏ ਦੇ ਉਹਨਾਂ ਨੇ ਸਾਨੂੰ, ਤਾਂ ਹੁਣ ਮਤਲਬ ਪਤਾ ਲੱਗਾ ਜਦੋਂ ਪਿੰਡਾਂ ਲਿਸਟ ਆਈ ਸਾਡਾ ਖਾਤਾ ਹੀ ਹੈ ਨਹੀਂ ਵਿੱਚ, ਤਾਂ ਕਿਹੜੇ ਹਿਸਾਬ ਨਾਲ ਲੱਗ ਗਿਆ ਪੈਸੇ ਕਢਾ ਗਿਆ? ਉਧਰ ਬੈਂਕ ਮੈਨੇਜਰ ਧੀਰਜ ਮਹਾਜਨ ਨੇ ਦੱਸਿਆ ਹੈ ਕਿ ਬਹੁਤ ਸਾਰੇ ਕਿਸਾਨ ਜੋ ਕਿ ਕੋਆਪਰੇਟਿਵ ਬੈਂਕ ਦੇ ਸੈਕਟਰੀ ਨਾਲ ਹੀ ਲੈਣ ਦੇਣ ਕਰਦੇ ਸਨ ਅਤੇ ਖਾਤਾ ਧਾਰਕਾਂ ਦੇ ਹਸਤਾਖਰ ਉਸਨੂੰ ਅਟੈਸ ਕਰਾਉਣ ਦਾ ਅਧਿਕਾਰ ਦਿੱਤਾ ਹੋਇਆ ਸੀ, ਜਿਸ ਕਾਰਨ ਬਾਊਚਰਾਂ ਦੇ ਲੈਣ ਦੇਣ ਹੁੰਦਾ ਰਿਹਾ। ਉਹਨਾਂ ਕਿਹਾ ਕਿ ਜਦੋਂ ਹੀ ਕਿਸਾਨਾਂ ਨੇ ਉਸਦੇ ਧਿਆਨ ਵਿੱਚ ਮਾਮਲਾ ਲਿਆਂਦਾ ਤਾਂ ਉਸਨੇ ਇਸ ਦੀ ਸੂਚਨਾ ਉੱਚ ਅਧਿਕਾਰੀਆਂ ਦੇ ਦਿੱਤੀ ਹੈ। ਕਿਹੜੇ ਬੈਂਕ 'ਚ ਜੋਬ ਕਰ ਰਹੇ? ਮੇਰਾ ਨਾਮ ਧੀਰਜ ਮਹਾਜਨ ਹੈ ਜੀ, ਮੈਂ ਕੋਆਪਰੇਟਿਵ ਬੈਂਕ ਬ੍ਰਾਂਚ ਦੀਨਾਨਗਰ ਤੋਂ ਬ੍ਰਾਂਚ ਮੈਨੇਜਰ ਹੈ ਜੀ। ਅੱਜ ਇਹਨਾਂ ਕੁਛ ਸ਼ਿਕਾਇਤਕਰਤਾ ਨੇ ਅੱਜ ਸ਼ਿਕਾਇਤ ਕੀਤੀ ਸੀ, ਜਿਹਦੇ ਵਿੱਚ ਨਿਰੀਖਕ ਸਹਿਕਾਰੀ ਸਭਾ ਲਵਪ੍ਰੀਤ ਜੀ ਨਾਲ ਆਪਣੇ ਵਿਕਰਮ ਜੀ ਆਏ ਸੀ ਇਹਨਾਂ ਦੀ ਪੜਤਾਲ ਕਰਨ। ਉਹਨਾਂ ਦੇ ਨਾਲ 20-25 ਲੋਕ ਵੀ ਆ ਜਿਨ੍ਹਾਂ ਨੇ ਆਪਣੀ ਸ਼ਿਕਾਇਤ ਦਰਜ ਕਰਾਈ ਆ, ਬਕਾਇਦਾ ਆਪਣਾ ਬਿਆਨ ਦੇ ਕੇ ਬਿਆਨ ਦਿੱਤੇ ਆ ਨਾਲ, ਅਤੇ ਉਹਨਾਂ 'ਤੇ ਕਾਰਵਾਈ ਹੋਏਗੀ। ਇਹ ਲੋਕਾਂ ਦੀ ਸ਼ਿਕਾਇਤ ਕੀ ਹੈ ਜੀ? ਲੋਕਾਂ ਦੀ ਸ਼ਿਕਾਇਤ ਇਹ ਹੈ ਕਿ ਆਪਣੇ ਜਿਹੜੇ ਸਾਡੇ ਕੋਲ ਚੈੱਕ ਪੂਰੇ ਲਿਆਂਦੇ ਗਏ ਆ, ਉਹਤੇ ਮਨਚਾਹੀ ਰਕਮ ਭਰ ਕੇ ਇਹਨੇ ਸੈਕਟਰੀ ਨੇ ਇੱਥੋਂ ਆ ਕੇ ਅਤੇ ਪੈਸੇ ਕਢਵਾ ਲਏ। ਜਦੋਂ ਪੈਸੇ ਕਢਵਾ ਸੈਕਟਰੀ ਤੁਹਾਡੇ ਬੈਂਕ 'ਚ ਆਇਆ, ਤੁਸੀਂ ਵੈਰੀਫਾਈ ਨਹੀਂ ਕੀਤਾ ਕਸਟਮਰ ਆਇਆ ਸੈਕਟਰੀ ਕੌਣ ਹੈ? ਸੈਕਟਰੀ ਜਿਹੜੇ ਚੈੱਕ ਲੈ ਕੇ ਆਉਂਦਾ, ਸੈਕਟਰੀ ਚੈੱਕ ਨੂੰ ਵੈਰੀਫਾਈ ਕਰਦਾ ਕਿ ਮੈਂ ਦਸਖਤ ਆਪਣੇ ਸਾਹਮਣੇ ਕਰਵਾ ਲਈ ਆ, ਰਕਮ ਆਪਣੇ ਸਾਹਮਣੇ ਭਰ ਲਈ ਹੈ ਮੈਂ। 12-12, 15-15 ਸਾਲ ਤੋਂ ਖਾਤੇ ਚੱਲ ਰਹੇ ਨੇ, ਇੰਨੇ ਸਮੇਂ ਦੌਰਾਨ ਬੈਂਕ ਨੇ ਕੋਈ ਜਾਂਚ ਨਹੀਂ ਕੀਤੀ ਵੀ ਇਹ 12-15 ਸਾਲ ਜਿਉਂਦਾ ਵੀ ਹੈ ਜਾਂ ਨਹੀਂ ਹੈ, ਜਾਂ ਇਹ ਬੰਦਾ ਕਿੱਥੇ ਹੈ, ਇਹਨੂੰ ਵੈਰੀਫਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? 12-15 ਸਾਲ ਤੋਂ ਇਹ ਲੋਕ ਉੱਥੇ ਵੀ ਨਹੀਂ, ਨਾ ਬੈਂਕ 'ਚ ਆਏ ਆ, ਇਹ 77 ਹੀ ਇਕੱਲਾ ਇਹਨਾਂ ਕੋਲ ਚੈੱਕ ਲੈ ਕੇ ਆ ਜਾਂਦਾ ਰਿਹਾ। ਈਵਨ ਕਿ ਇਹ ਨਹੀਂ, ਸਾਰੇ 77 ਹੀ ਲੈ ਕੇ ਜਾਂਦੇ। ਕੁਛ ਬੰਦੇ ਆ ਜਿਹੜੇ ਕਿ ਸਿੱਧੇ ਆਪਣੇ ਬੈਂਕ ਦੇ ਨਾਲ ਲੈਣ ਦੇਣ ਕਰਦੇ ਆ, 77 ਨੂੰ ਨਹੀਂ ਮੰਨਦੇ, ਠੀਕ ਹੈ। ਉਸ ਤੋਂ ਜਿਹੜੇ ਸਿੱਧੇ ਤੌਰ 'ਤੇ ਆ ਜਾਂਦੇ ਆ, ਉਹ ਤਾਂ ਉਹਨਾਂ ਦਾ ਬਚਾਅ, ਅਤੇ ਜਿਹੜੇ ਲੋਕ ਇਹਨਾਂ ਦੇ 77 'ਤੇ ਵਿਸ਼ਵਾਸ ਕੀਤਾ ਇਸ 'ਤੇ ਤਿਲਕਰਾ ਸੈਕਟਰੀ 'ਤੇ, ਉਹ ਉਹਨਾਂ ਦਾ ਨਾਲ ਥੋੜ੍ਹੀ ਜਿਹੀ ਹੇਰਾਫੇਰੀ ਹੋਈ ਆ, ਉਹਨਾਂ ਦੀ ਜਾਂਚ ਕਰ ਰਹੇ ਨੇ ਅਤੇ ਜਾਂਚ ਤੋਂ ਬਾਅਦ ਸਰ ਦੇਖਣ ਜਾ ਰਹੇ ਕਿ ਕੁਝ ਬੰਦੇ ਮਰ ਵੀ ਗਏ ਆ ਔਰ ਕਈਆਂ ਖਾਤੇ ਵੀ ਨਹੀਂ ਖੁਲਾਏ, ਤਾਂ ਵੀ ਉਹਦਾ ਲੈਣ ਦੇਣ 'ਤੇ ਚੱਲ ਰਿਹਾ, ਤੁਹਾਡੇ ਧਿਆਨ 'ਚ ਕੋਈ ਇੱਦਾਂ ਦਾ ਮਾਮਲਾ ਨਹੀਂ ਹੈਗਾ? ਤੁਸੀਂ ਧਿਆਨ 'ਚ ਇਸ ਤਰ੍ਹਾਂ ਦਾ ਕੋਈ ਮਾਮਲਾ ਹੈ ਨਹੀਂ, ਜਾਂ ਤਾਂ ਪਬਲਿਕ ਵੱਲੋਂ ਕੋਈ ਹੋ ਜੇ ਕਿ ਲੈ ਵੀ ਇਹ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ ਦੀ ਹੈ, ਅਤੇ ਫਿਰ ਤਾਂ ਬੰਦਾ ਉੱਤੇ ਕੋਈ ਕਾਰਵਾਈ ਕਰਦਾ ਜਾਂ ਉਹਨੂੰ ਰੋਕਦਾ। ਅਤੇ ਜੇ ਸਾਨੂੰ ਇੱਕੋ ਵਾਰੀ ਹੁਣ ਆ ਕੇ ਤਾਂ 6 ਮਹੀਨੇ ਜਿਹੜੇ ਹੋਏ ਆ ਇਹਦੇ ਵਿੱਚ ਹੀ ਪਤਾ ਲੱਗਣ ਡਿਆ ਕਿ ਸਾਡੇ ਪਿਤਾ ਦੀ ਡੈਥ ਹੋ ਗਈ ਆ, ਸਾਡੇ ਵੱਲੋਂ ਪੈਸੇ ਕਢਵਾ ਲੈ ਗਏ ਆ, ਤਾਂ ਉੱਤੇ ਹੁਣ ਅਸੀਂ ਰੋਕ ਲਾ ਦਿੱਤੀ। ਤੁਹਾਡੇ ਧਿਆਨ 'ਚ ਮਤਲਬ ਮਾਮਲਾ ਨਹੀਂ ਹੈਗਾ ਕਿਹੜਾ? ਨਹੀਂ, ਮਾਮਲਾ ਸੀ ਵੀ ਸਾਲ ਡੇਢ ਸਾਲ ਤੋਂ, 5-5, 6-6 ਸਾਲ ਤੋਂ ਨਹੀਂ ਇਹ ਮਾਮਲਾ ਕੋਈ ਵੀ ਦਰਜ ਨਾ ਹੀ ਸਾਡੇ ਧਿਆਨ ਦੇ ਵਿੱਚ ਹੈ। ਮਾਮਲਾ ਜਦੋਂ ਆਇਆ, ਜਦੋਂ ਇਹ ਸਾਰੀ ਮਾਫੀ ਤੁਰੀ ਆ, ਉਦੋਂ ਦਾ ਸਾਡੇ ਧਿਆਨ 'ਚ ਮਾਮਲਾ। ਸਰ ਜੇ ਤੁਹਾਡੇ ਧਿਆਨ 'ਚ ਮਾਮਲਾ ਸਾਲ ਡੇਢ ਸਾਲ ਤੋਂ ਆਇਆ, ਤੁਸੀਂ ਫਿਰ ਕੋਈ ਉਹਦੀ ਸ਼ਿਕਾਇਤ ਕੀਤੀ ਆਪਣੇ ਸੈਕਟਰੀ ਦੀ? ਕੀਤੀ ਹੋਈ ਹੈ ਜੀ, ਰਿਟਰਨ ਕੀਤੀ ਹੋਈ ਆ, ਪਲੱਸ ਮੈਂ ਇਹਨਾਂ ਦੀ AR+DR ਸਾਹਿਬ ਨੂੰ ਇੱਕ ਰਿਟਰਨ ਕਾਪੀ ਦਿੱਤੀ ਹੋਈ ਆ। ਉਸ ਤੋਂ ਬਾਅਦ ਵੀ ਸਰ ਲੈਣ ਦੇਣ ਹੁੰਦਾ ਰਿਹਾ? ਨਹੀਂ, ਉਹਨਾਂ ਤੋਂ ਬਾਅਦ ਕੋਈ ਲੈਣ ਦੇਣ ਨਹੀਂ ਹੋਇਆ। ਉਧਰ ਮੌਕੇ ਤੇ ਪਹੁੰਚੇ ਜਾਂਚ ਅਧਿਕਾਰੀ ਲਵਜੀਤ ਸਿੰਘ ਨੇ ਕਿਹਾ ਕਿ ਸੂਚਨਾ ਮਿਲੀ ਸੀ ਕਿ ਕੋਆਪਰੇਟਿਵ ਸ਼ਾਖਾ ਦੇ ਸੈਕਟਰੀ ਵੱਲੋਂ ਕਿਸਾਨਾਂ ਨਾਲ ਘਪਲਾ ਕੀਤਾ ਗਿਆ ਹੈ, ਜਿਸ ਕਾਰਨ ਦੀਨਾਨਗਰ ਕੋਆਪਰੇਟਿਵ ਬ੍ਰਾਂਚ ਦੇ ਪਹੁੰਚ ਕੇ ਸਾਰਾ ਰਿਕਾਰਡ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਰਿਕਾਰਡ 'ਚ ਕਾਫੀ ਕਮੀਆਂ ਪਾਈਆਂ ਗਈਆਂ ਹਨ, ਜਾਂਚ ਦੌਰਾਨ ਜੋ ਵੀ ਸਚਾਈ ਸਾਹਮਣੇ ਆਵੇਗੀ ਉਹ ਉੱਚ ਅਧਿਕਾਰੀਆਂ ਤੱਕ ਪਹੁੰਚਾਈ ਜਾਵੇਗੀ। ਵੱਲੋਂ ਕੋਆਪਰੇਸ਼ਨ ਵੱਲੋਂ ਮੇਰੀ ਬਤੌਰ ਨਿਰੀਖਕ ਸਹਿਕਾਰੀ ਸਭਾਵਾਂ ਪਨਿਆੜ ਇੱਥੇ ਦੀ ਦੋਦਵਾਂ ਬਹੁਮੰਤਵੀ ਸਹਿਕਾਰੀ ਸਭਾ ਵਿੱਚ ਹਿਸਾਬ ਤਸਦੀਕ ਕਰਨ ਲਈ ਡਿਊਟੀ ਲੱਗੀ ਹੋਈ ਹੈ। ਸਾਨੂੰ ਕੁਛ ਸ਼ਿਕਾਇਤਾਂ ਪ੍ਰਾਪਤ ਹੋਈਆਂ ਜਿਹਦੇ ਮੁਤਾਬਕ ਇਹ ਪਤਾ ਲੱਗਿਆ ਕਿ ਸਕੱਤਰ ਸਭਾ ਵੱਲੋਂ ਕਾਫੀ ਜਿਹੜੀਆਂ 39 ਪਾਈਆਂ ਗਈਆਂ ਸਾਡੇ ਇੱਥੇ ਲੈਜਰ ਦੇ ਵਿੱਚ, ਅਤੇ ਲੋਕਾਂ ਵੱਲੋਂ ਵੀ ਦੱਸਿਆ ਗਿਆ ਕਿ ਹਾਂਜੀ ਇਹ ਜੋ ਵੀ ਅਮਾਊਂਟ ਸਕੱਤਰ ਸਭਾ ਵੱਲੋਂ ਲਿਆ ਗਿਆ ਹੈ ਉਹ ਅਸੀਂ ਕਦੀ ਵਰਤਿਆ ਨਹੀਂ ਹੈਗਾ, ਇਹ ਵੱਲੋਂ ਸਕੱਤਰ ਸਭਾ ਵੱਲੋਂ ਵਰਤਿਆ ਗਿਆ ਹੈ। ਅਤੇ ਆਪਾਂ ਇਹਦੀ ਪੜਤਾਲ ਕਰ ਰਹੇ ਹਾਂ, ਬਟ ਹਜੇ ਤੱਕ ਥੋੜ੍ਹਾ ਜਿਹਾ ਟਾਈਮ ਲੱਗੂਗਾ ਇਹਦੀ ਪੜਤਾਲ ਕਰਨ ਨੂੰ।
ਪੜਤਾਲ ਕਰਨ ਉਪਰੰਤ ਅਸੀਂ ਤੁਹਾਨੂੰ ਫੋਨ ਪਿਕਚਰ ਸਾਹਮਣੇ ਆਊਗੀ ਕਿ ਟੋਟਲ ਕੀ ਅਮਾਊਂਟ ਅਤੇ ਕਿੰਨੇ ਬੰਦਿਆਂ ਨਾਲ ਜੋ ਵੀ ਇਹ ਰਫੇਰੀ ਹੋਈ ਆ। ਅਸੀਂ ਇਹੀ ਲੋਕਾਂ ਨੂੰ ਕਹਿਣਾ ਚਾਹਾਂਗੇ ਸਹਿਕਾਰੀ ਸਭਾ ਦੇ ਜਿਹੜੇ ਮੈਂਬਰ ਨੇ ਕਿ ਜਦੋਂ ਵੀ ਆਪਣਾ ਲੈਣ ਦੇਣ ਕਰਦੇ ਸਭਾ ਨਾਲ ਅਤੇ ਬੈਂਕ ਦੇ ਨਾਲ ਅਤੇ ਇੰਨੇ ਜ਼ਰੂਰ ਆਪਣੇ ਆਪ ਨੂੰ ਜਾਗਰੂਕ ਰੱਖੋ ਅਤੇ ਬੈਂਕ 'ਚ ਜ਼ਰੂਰ ਆ ਕੇ ਆਪਣਾ ਖਾਤਾ ਦੇਖਣ ਕਿ ਐਕਚੁਅਲ 'ਚ ਮੇਰੀ ਕੀ ਪੁਜ਼ੀਸ਼ਨ ਹੈਗੀ ਆ। ਅਤੇ ਆਪਣਾ ਸਤਰਕ ਰਹਿਣਾ ਮੈਂਬਰਾਂ ਦਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਕਮੇਟੀ ਮੈਂਬਰਾਂ ਦਾ, ਜਿੰਨਾ ਬੈਂਕ ਵਾਲਿਆਂ ਦਾ ਅਤੇ ਮਹਿਕਮੇ ਵਾਲਿਆਂ ਦਾ ਜ਼ਰੂਰੀ ਹੈ। ਅਤੇ ਖਾਸ ਕਰਕੇ ਕੁਛ ਉਨਤਾਈਆਂ ਇੱਦਾਂ ਦੀਆਂ ਸਾਹਮਣੇ ਆ ਰਹੀਆਂ ਕਿ ਲੋਕਾਂ ਵੱਲੋਂ ਮੈਂਬਰਾਂ ਵੱਲੋਂ ਪੂਰੇ ਚੈੱਕ ਸਕੱਤਰ ਸਭਾ ਨੂੰ ਦੇ ਦਿੱਤੇ ਜਾਂਦੇ ਰਹੇ ਅਤੇ ਸਕੱਤਰ ਸਭਾ ਵੱਲੋਂ ਪੂਰੇ ਚੈੱਕ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੁਛ ਵੀ ਮਨ ਚ ਆਇਆ ਜੋ ਵੀ ਹੈ ਰਕਮ ਉੱਥੇ ਭਰੀ ਜਾ ਸਕਦੀ ਆ। ਖੈਰ ਅਜੇ ਤੱਕ ਆਪਾਂ ਪੂਰੀ ਤਰ੍ਹਾਂ ਡਿਟੇਲ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਕਿਉਂਕਿ ਅਜੇ ਤੱਕ ਕਾਫੀ ਚੀਜ਼ਾਂ ਸਮੇਂ ਉਪਰੰਤ ਸਾਡੇ ਸਾਹਮਣੇ ਆਉਣਗੀਆਂ। ਸਰ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਲੋਕਾਂ ਨਾਲ ਫਰਾਡ ਹੋਇਆ? ਜਿੱਥੇ ਤੱਕ ਅਜੇ ਤੱਕ ਸਾਹਮਣੇ ਆਇਆ ਕਿ ਹਾਂਜੀ ਗੰਭੀਰ ਉਨਤਾਈਆਂ ਪਾਈਆਂ ਗਈਆਂ ਹਨ ਅਤੇ ਆਪਾਂ ਜਦੋਂ ਤੱਕ ਪੂਰੀ ਪੜਤਾਲ ਨਹੀਂ ਹੁੰਦੀ ਅਸੀਂ ਤੁਹਾਨੂੰ ਪੂਰਾ ਦੱਸ ਨਹੀਂ ਸਕਾਂਗੇ। ਹਾਂਜੀ ਸਕੱਤਰ ਸਭਾ ਜੋ ਸਕੱਤਰ ਸਭਾ ਹਾਂਜੀ ਸਕੱਤਰ ਸਭਾ ਤਿਲਕ ਰਾਜ ਦੀ ਦੋਤਮਾ ਬਹੁਮੰਤਰੀ ਸਹਿਕਾਰੀ ਸਭਾ। ਬਿਊਰੋ ਰਿਪੋਰਟ, ਲਿਵਿੰਗ ਪੰਜਾਬ ਨਿਊਜ਼।